ਵਾਰੀ ਇੱਕ ਮਿੰਟ ਬਸ ਟੈਨਸ਼ਨ ਨਹੀਂ ਲੈਣੀ ਕਿਸੇ ਚੀਜ਼ ਦੀ ਉਹ ਮੈਂ ਕਿਹਾ ਮੈਂ ਹੈਗਾ ਨਾ ਉਹ ਜਿੱਥੇ ਪਹੁੰਚ ਨਾ ਸਕੇ ਸਚਿਨ ਆਹੂਜਾ ਉੱਥੇ ਪਹੁੰਚਦਾ ਹੈ ਯਾਰਾਂ ਦਾ ਯਾਰ ਸਚਿਨ ਆਹੂਜਾ ਤਸਤਰੀ ਸਚਿਨ ਦੂਜਾ ਦੂਜਾ ਛੋਟਿਆ ਕਿੱਥੋਂ ਆ ਗਿਆ ਫਿੱਕਾ ਖਰਬੂਜਾ ਉਹ ਭਰਾਵਾ ਮੇਰੀ ਗੱਲ ਸੁਣ ਇੱਥੋਂ ਚੱਲ ਜਾ ਤੂੰ ਇੱਥੇ ਤੈਨੂੰ ਕਿਸੇ ਨੇ ਵੀ ਬਰਦਾਸ਼ਤ ਨਹੀਂ ਕਰਨਾ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਇਹਨੂੰ ਬਰਦਾਸ਼ਤ ਕਰਨ ਡਿਆ ਕੋਈ ਓ ਗੱਲ ਸੁਣ ਤੂੰ ਐਵੇਂ ਹੈ ਮੇਰੇ ਛੋਟੇ ਦੀ ਵਾਰ ਵਾਰ ਬੇਇੱਜ਼ਤੀ ਕਰੀ ਜਾਂਦਾ ਹੋਰ ਮੈਂ ਇਹਦੀ ਗੱਡੀ 'ਤੇ ਲਾਲ ਬੱਤੀ ਲਾ ਦਿਆਂ ਤੂੰ ਸਾਬ ਨਾਲ ਗੱਲ ਕਰ ਮੈਂ ਤੈਨੂੰ ਦੱਸਾਂ ਸਾਹਮਣੇ ਦੇਖ ਇੱਧਰ ਦੇਖ ਤੂੰ ਹੈ ਕਿੱਡੇ ਕਿੱਡੇ ਫਨਕਾਰ ਬੈਠੇ ਨੇ ਮੇਰੀ ਗੱਲ ਸੁਣੋ ਭਾਜੀ ਇੱਕ ਅੰਦਰਲੀ ਗੱਲ ਦੱਸਣ ਲੱਗਾ ਤੁਹਾਨੂੰ ਇਹ ਜੱਜਿਸ ਨਹੀਂ ਜਿਹੜੇ ਇਹਨਾਂ ਨੂੰ ਇੰਨੀ ਆਦਤ ਪੈ ਗਈ ਨਾ ਜੱਜਮੈਂਟ ਦੀ ਉੱਠਦੇ ਬਹਿੰਦੇ ਸੌਂਦੇ ਜਾਗਦੇ ਬਸ ਜੱਜਮੈਂਟ ਹੀ ਕਰਦੇ ਇਹ ਉਹ ਤਾਂ ਹੈ ਫਿਰ ਮੈਂ ਤੁਹਾਨੂੰ ਗੱਲ ਦੱਸਦਾ ਕੰਟ ਕਲੇਰ ਭਾਜੀ ਦੀ ਅੱਛਾ ਮੁੰਡਾ ਲੈ ਕੇ ਆਇਆ ਚਾਹ ਚਾਹ ਲੈ ਕੇ ਆਇਆ ਚਾਹ ਪੀ ਕੇ ਪਤਾ ਹੀ ਕਹਿੰਦੇ ਕੀ ਕਾਕਾ ਤੇਰੀ ਚਾਹ 'ਚ ਦਰਦ ਘੱਟ ਆ ਥੋੜਾ ਫੀਲ ਪਾ ਉਹ ਆਪਣੇ ਸਲੀਮ ਭਾਜੀ ਉਹ ਜਾਣ ਡੇ ਚੌਂਕ 'ਚ ਡਰਾਈਵਰ ਨੂੰ ਪਤਾ ਹੀ ਕਹਿੰਦੇ ਕੀ ਕਹਿੰਦੇ ਕਹਿੰਦੇ ਚੌਂਕ ਦੇ ਆਲੇ ਦੁਆਲੇ ਨਾ ਪੁੱਠੀਆਂ ਸਿੱਧੀਆਂ ਗੇੜੀਆਂ ਵਜਵਾ ਡਰਾਈਵਰ ਡਰ ਗਿਆ ਕਹਿੰਦਾ ਕਿਉਂ ਭਾਜੀ ਕਹਿੰਦਾ ਤੇਰੇ 'ਚ ਨਾ ਡਰਾਈਵਰੀ 'ਚ ਗਰਾਰੀਆਂ ਘੱਟ ਆ ਕੁੜੀਆਂ ਵਧਣਗੀਆਂ ਆਪਣੇ ਗੁਰਮੀਤ ਭਾਜੀ ਵੀ ਨਹੀਂ ਘੱਟ ਕੀ ਕਹਿੰਦੇ ਮੁੰਡਾ ਰੋਟੀ ਲੈ ਕੇ ਆਇਆ ਉਹਦਾ ਰਿਪੋਰਟ ਕਾਰਡ ਦੱਸਣ ਡੇ ਸੀ ਕਹਿੰਦੇ ਤੇਰੀ ਸਬਜ਼ੀ ਵੈਰੀ ਗੁੱਡ ਤੇਰੀ ਦਾਲ ਵੈਰੀ ਵੈਰੀ ਗੁੱਡ ਕਹਿੰਦੇ ਤੇਰਾ ਬੂੰਦੀ ਵਾਲਾ ਰਹਿਤਾ ਤਾਂ ਵੈਰੀ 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 ਗੁੱਡ ਕਿੱਟੂ ਭਾਜੀ ਵੀ ਨਹੀਂ ਘੱਟ ਅੱਛਾ ਕਿੱਟੂ ਭਾਜੀ ਗਏ ਘਰ ਭਾਬੀ ਜੀ ਲੈ ਕੇ ਆਏ ਚਾਹ ਉਹਨਾਂ ਨਾਲ ਗੁੱਸੇ ਹੋ ਗਏ ਕਹਿੰਦੇ ਚਾਹ ਲੈ ਜਾ ਮੈਂ ਨਹੀਂ ਬੁਲਾਉਣਾ ਤੈਨੂੰ ਭਾਬੀ ਜੀ ਕਹਿੰਦੇ ਕੀ ਹੋਇਆ ਕਹਿੰਦੇ ਤੇਰੇ 'ਚ ਫੀਲ ਹੀ ਹੈ ਨਹੀਂ ਉਹ ਭਾਜੀ ਇਹਨੂੰ ਇੱਥੋਂ ਕੱਢੋ ਇਹਨੇ ਸਾਨੂੰ ਵੀ ਸ਼ੋਅ 'ਚੋਂ ਕਢਾਉਣਾ ਉਹ ਯਾਰ ਸਹੀ ਗੱਲ ਆ ਇਹ ਤਾਂ ਮੂੰਹ ਜਾਓ ਯਾਰ ਇਹਨੂੰ ਇਹ ਪ੍ਰੋਗਰਾਮ ਖਰਾਬ ਕਰਦਾ ਆ ਕੇ ਭਾਜੀ ਇਹਨੂੰ ਕੱਢਣ ਦਾ ਨਾ ਆਪਾਂ ਬੜਾ ਸੌਖਾ ਜਗਾੜ ਲਾ ਸਕਦੇ ਹਾਂ ਇਹਨੂੰ ਮੈਂ ਦਿੱਤਾ ਸੀ ਸੁਰਾਂ ਦਾ ਆਰਡਰ ਠੀਕ ਹੈ ਇਹਨੇ ਹਜੇ ਤੱਕ ਸੁਰਾਂ ਦਾ ਆਰਡਰ ਪੂਰਾ ਕੀਤਾ ਨਹੀਂ ਬਸ ਠੀਕ ਹੈ ਇਹਨੂੰ ਆਰਡਰ ਪੂਰਾ ਕਰ ਤਾਂ ਫਿਰ ਆਏ ਭਾਜੀ ਬਿਨਾ ਪੈਸੇ ਤੋਂ ਕਾਹਦਾ ਕੰਮ ਇਹਨੇ ਕਿਹੜਾ ਪੈਸੇ ਦਿੱਤੇ ਆ ਅੱਛਾ ਪੈਸੇ ਨਹੀਂ ਗੱਲ ਆ ਚਾ ਪੈਸੇ ਦੇ ਦਿੰਦੇ ਆ ਭਾਜੀ ਪਿੱਛੇ ਗੱਡੀ 'ਚ ਕੈਸ਼ ਪਿਆ ਆ ਜਾਓ ਚਲੋ ਮਾਂ ਭਾਜੀ ਇਹਨੂੰ ਪੁਰਾਣੀ ਕਰੰਸੀ ਦੇ